स्वागत है जी थोड़ा सब का थोड़े अपने यूट्यूब चैनल दे विच जिसका नाम है अमित जिंदल जिस विच तुसी तैयारी कर रहे हो एच टैट लैवल टू तो लैवल थ्री। इस तो पहला 13 मॉक टैसट अपलोड किए जा चुके हैं जो कि जॉइंट रूप के विच ने दोने लैवल दे लई टू होवे चाहे थ्री होवे पंजाबी विषय दे लई बहुत ही महत्वपूर्ण ने। परंतु अज का जो मॉक टैसट है ये TGT लैवल टू है जो वो पंजाबी दे लई बहुत ही महत्वपूर्ण है। सिर्फ लैवल टू TGT दे लई यह पेपर ध्यान रखना जी। शुरू करते हैं जी प्रश्न नंबर एक। इब्राहिम लिंकन ने किस नूं पत्र लिखिया? अपने पिता नूं, अपने बच्चे दे अध्यापक नूं, अपने आप अध्यापक नूं जां राष्ट्रपति नूं। यह जो बुक शुरू की हुण उड़ान बुक है जो 8th क्लास की है हरियाणा बोर्ड के विच शुरू की गई है। हाँ जी इब्राहिम लिंकन ने किस नूं पत्र लिखिया? सही उत्तर है जी इब्राहिम लिंकन सी जो उसने अपने बच्चे दे अध्यापक नूं पत्र लिखिया सी ते उहदे विच कुछ दस्या सी उहनां नूं कि बच्चे नूं किस तरह की सिक्ख्या देनी है। दूजा प्रश्न है जी बुद्धिमान बालक कहानी अनुसार किहड़े लोग निश्चिंत रहिंदे हन? बुद्धिहीन, बुद्धिमान, शक्तिशाली जां बीरबल। बुद्धिमान कहानी है उड़ान बुक दे विच है उहदे अनुसार दसना जी किहड़े लोग निश्चिंत रहिंदे हन। उहदे विच दस्या गया कि जो बुद्धिहीन लोग ने उह निश्चिंत रहिंदे ने दूजे का उड़ा। तीजा प्रश्न है जी डॉक्टर अबुल पाकिर जैनुलाबदीन किस दे नाम दे मुढ़ले अक्षर हन जां शब्द ने? भाव इन्हां दा नाम दसकना जी की पूरा नाम की है? डॉक्टर BP सिंह, NDD मोदी, डॉक्टर APJ अब्दुल कलाम जां उपरोक्त विचों कोई नहीं। डॉक्टर अबुल पाकिर जैनुलाबदीन की दे नाम दे मुढ़ले शब्द ने यह? सही उत्तर है जिहदा ईडी डॉक्टर APJ अब्दुल कलाम। जो APJ है इहदा मतलब है अबुल, पी का मतलब है पाकिर, जे का मतलब है जैनुलाबदीन, अब्दुल कलाम इन्हों का पूरा नाम है जो कि भारत के 11वें राष्ट्रपति बने सी। पर हरियाणा बोर्ड की जो बुक है उहदे विच 12वें लिखिया होया जबकि नैट के उपर सर्च मारा जाए जां CBSE की जो बुक है उहदे विच 11वें राष्ट्रपति लिखिया होया तो पेपर के विच किस अकॉर्डिंग पूछा जाता तुसीं उहदे अनुसार देखना जी उत्तर। चौथा प्रश्न है जी वहम भरम पाठ अनुसार दसो कि बच्चों के टुटे हुए दंद किस नूं लिजाउण दी प्रार्थना कीती जांदी है? वहम भरम पाठ है एक उहदे विच दस्सिया गया कि जे बच्चों के दंद टुट जाते हैं छोटे बच्चों के तो किस नूं भेंट करते हैं? वह परमात्मा नूं, सूरज नूं, चंद नूं जां धरती नूं। तां वी देखदे आं आपां कि इह सूरज नूं भेंट करते हैं अपने दंद। सूरज नूं दंद लिजाउण दी प्रार्थना कीती जाती है तो कहा जाता है सूरजा सूरजा पुराना दंद लै जा नवा दंद दे जा। पंजवां प्रश्न है जी अगे मित्र की पछाण कहानी दे केड़े केड़े पात्र हन? ये भी कहानी है जो उड़ान बुक दे विच ही है। गिद्दड़, हिरन, कां जां उपरोक्त सारे। हाँ जी सही उत्तर है जिहदा सस्सा उपरोक्त सारे पात्र ने जो मित्र की पछाण कहानी दे ने। छेवां प्रश्न है जी शहीद भगत सिंह दे पिता अते चाचे दा नाम दसो। ਤਾਂ ਜਦੋਂ ਪਿਆਰੇ ਵਿਦਿਆਰਥੀ ਇੱਕ ਪ੍ਰਸ਼ਨ ਦੇ ਵਿੱਚ ਦੋ ਦੋ ਚੀਜ਼ਾਂ ਪੁੱਛੀਆਂ ਜਾਂਦੀਆਂ ਨੇ ਤਾਂ ਇਹਨਾਂ ਦੇ ਉੱਤਰ ਤੁਸੀਂ ਕ੍ਰਮਵਾਰ ਦੇਣ ਨੇ। ਕ੍ਰਮਵਾਰ ਤੋਂ ਭਾਵ ਹੈ ਸੀਰੀਅਲ ਆਰਡਰ ਦੇ ਵਿੱਚ ਹੀ ਦੇਣ ਨੇ। ਜਿਵੇਂ ਪਹਿਲਾਂ ਪਿਤਾ ਦਾ ਨਾਮ ਪੁੱਛਿਆ ਗਿਆ ਅਤੇ ਉਸ ਤੋਂ ਬਾਅਦ ਚਾਚੇ ਦਾ ਨਾਮ ਪੁੱਛਿਆ ਗਿਆ। ਕਿਸ਼ਨ ਸਿੰਘ, ਅਜੀਤ ਸਿੰਘ, ਅਜੀਤ ਸਿੰਘ, ਕਿਸ਼ਨ ਸਿੰਘ, ਅਜੀਤ ਸਿੰਘ, ਬਲਵੰਤ ਸਿੰਘ, ਕਿਸ਼ਨ ਸਿੰਘ, ਬਲਵੰਤ ਸਿੰਘ। ਸ਼ਹੀਦ ਭਗਤ ਸਿੰਘ ਦੇ ਪਿਤਾ ਜੀ ਅਤੇ ਚਾਚੇ ਜੀ ਦਾ ਨਾਮ। ਸਹੀ ਉੱਤਰ ਹੈ ਜਿਹਦਾ ਉੜਾ ਪਿਤਾ ਦਾ ਨਾਮ ਹੈ ਕਿਸ਼ਨ ਸਿੰਘ ਅਤੇ ਚਾਚੇ ਦਾ ਨਾਮ ਹੈ ਅਜੀਤ ਸਿੰਘ। ਸੱਤਵਾਂ ਪ੍ਰਸ਼ਨ ਹੈ ਜੀ ਅੱਗੇ ਸਾਈਮਨ ਕਮਿਸ਼ਨ ਭਾਰਤ ਕਦੋਂ ਆਇਆ? 1919, 1928, 1945 ਜਾਂ 1957। ਸਾਈਮਨ ਕਮਿਸ਼ਨ ਭਾਰਤ ਕਦੋਂ ਆਇਆ? ਸਹੀ ਉੱਤਰ ਹੈ ਜਿਹਦਾ ਆੜਾ 1928 ਈਸਵੀ ਦੇ ਵਿੱਚ ਹੈ ਜੋ ਸਾਈਮਨ ਕਮਿਸ਼ਨ ਭਾਰਤ ਆਇਆ ਸੀ। ਅੱਗੇ ਹੈ ਜੀ ਅੱਠਵਾਂ ਪ੍ਰਸ਼ਨ ਹੈ ਜੀ ਬੀਰਬਲ, ਅਕਬਰ ਅਤੇ ਬੱਚਾ ਨਾਮ ਦੇ ਪਾਤਰਾਂ ਦਾ ਜ਼ਿਕਰ ਕਿਸ ਪਾਠ ਵਿੱਚ ਆਇਆ ਹੈ? ਧੀਰੂ, ਨਵੀਂ ਸੋਚ, ਪੇਮੀ ਦੇ ਨਿਆਣੇ ਜਾਂ ਬੁੱਧੀਮਾਨ ਬਾਲਕ। ਤਾਂ ਇਹ ਸਾਰੇ ਪਾਤਰ ਪਿਆਰੇ ਵਿਦਿਆਰਥੀ ਉਹ ਬੁੱਧੀਮਾਨ ਬਾਲਕ ਦੇ ਵਿੱਚ ਆਉਂਦੇ ਨੇ। ਨੌਵਾਂ ਪ੍ਰਸ਼ਨ ਹੈ ਜੀ ਅਸਚਰਜ ਸ਼ਬਦ ਦਾ ਕੀ ਅਰਥ ਹੈ? ਬੇਲੀ, ਬੇਸਹਾਰਾ, ਫਿਕਰਮੰਦ ਜਾਂ ਅਦਭੁਤ। ਅਸਚਰਜ ਅਸਚਰਜ ਦਾ ਮਤਲਬ ਹੁੰਦਾ ਜੀ ਅਦਭੁਤ। ਅਸਚਰਜ ਦਾ ਮਤਲਬ ਹੁੰਦਾ ਅਦਭੁਤ। ਦਸਵਾਂ ਪ੍ਰਸ਼ਨ ਹੈ ਜੀ ਡਾਕਟਰ ਅਬਦੁਲ ਕਲਾਮ ਅਤੇ ਉਹਨਾਂ ਦੇ ਚਾਰ ਸਾਥੀ ਵਿਗਿਆਨੀਆਂ ਦੁਆਰਾ ਤਿਆਰ ਕੀਤੇ ਸਵਦੇਸ਼ੀ ਹਾਵਰਕ੍ਰਾਫਟ। ਹਾਵਰਕ੍ਰਾਫਟ ਹੁੰਦਾ ਜੋ ਪਾਣੀ ਜਾਂ ਜ਼ਮੀਨ ਦੇ ਨੇੜੇ ਉੱਡ ਸਕਣ ਵਾਲਾ ਜਹਾਜ਼ ਹੁੰਦਾ ਇੱਕ ਛੋਟਾ
ਦਾ ਕੀ ਨਾਮ ਸੀ ਜਿਹੜਾ ਇਹਨਾਂ ਨੇ ਹਾਵਰ ਕ੍ਰਾਫਟ ਤਿਆਰ ਕੀਤਾ ਸੀ ਉਹਦਾ ਕੀ ਨਾਮ ਸੀ ਪ੍ਰਿਥਵੀ ਅਗਨੀ ਆਕਾਸ਼ ਜਾਂ ਨੰਦੀ ਤਾਂ ਉਹਦਾ ਨਾਮ ਸੀ ਜੀ ਨੰਦੀ ਅਬਦੁਲ ਕਲਾਮ ਦੇ ਦੋ ਪਾਠ ਨੇ ਇੱਕ ਤਾਂ ਸਾਹਿਤਿਕ ਰੰਗ ਦੋ ਪੁਸਤਕ ਦੇ ਵਿੱਚ ਦਰਜ ਹੈ ਜੋ 10ਵੀਂ ਕਲਾਸ ਦੀ ਹੈ ਇੱਕ ਉਡਾਨ ਬੁੱਕ ਦੇ ਵਿੱਚ ਦਰਜ ਹੈ ਜੋ ਕਿ 8ਵੀਂ ਕਲਾਸ ਦੀ ਹੈ 11ਵਾਂ ਪ੍ਰਸ਼ਨ ਹੈ ਜੀ ਭਾਈ ਵੀਰ ਸਿੰਘ ਰਚਿਤ ਇੱਕ ਰਚਨਾ ਦੇ ਆਧਾਰ 'ਤੇ ਦੱਸੋ ਕਿ ਕੌਣ ਗਤੀਸ਼ੀਲ ਹੈ ਕੰਬਦੀ ਕਲਾਈ ਗੁਲਾਬ ਦਾ ਫੁੱਲ ਸਮਾਂ ਜਾਂ ਤਰੇਲ ਤੁਪਕਾ ਤਾਂ ਇਹ ਹੈ ਜੀ ਸਮਾਂ ਜਿਹੜਾ ਕਹਿੰਦੇ ਹਮੇਸ਼ਾ ਗਤੀਸ਼ੀਲ ਹੈ ਸਮਾਂ ਕਦੇ ਵੀ ਨਹੀਂ ਰੁਕਦਾ ਇਹ ਵੀ ਦੋ ਪਾਠ ਨੇ ਇੱਕ ਉਡਾਨ ਬੁੱਕ ਦੇ ਵਿੱਚ ਹੈ ਅਤੇ ਇੱਕ ਹੈ ਜੋ 9th ਕਲਾਸ ਦੀ ਸਾਹਿਤਕ ਕਿਰਨਾ ਇੱਕ ਬੁੱਕ ਦੇ ਵਿੱਚ ਦਰਜ ਹੈ 12ਵਾਂ ਪ੍ਰਸ਼ਨ ਹੈ ਜੀ ਫਸਲਾਂ ਦੀ ਕਹਾਣੀ ਨਾਮਕ ਪਾਠ ਦਾ ਅਨੁਵਾਦਕ ਕੌਣ ਹੈ ਉਡਾਨ ਬੁੱਕ ਦੇ ਵਿੱਚ ਇੱਕ ਕਹਾਣੀ ਹੈ ਫਸਲਾਂ ਦੀ ਕਹਾਣੀ ਉਹਦਾ ਅਨੁਵਾਦਕ ਕੌਣ ਹੈ ਦੇਵਿੰਦਰ ਮੇਵਾੜੀ ਖੁਸ਼ਵੰਤ ਬਰਗਾੜੀ ਸੈਮੂਅਲ ਜੋਹਨ ਜਾਂ ਉਪਰੋਕਤ ਵਿੱਚੋਂ ਕੋਈ ਨਹੀਂ ਤਾਂ ਇਹ ਕਹਾਣੀ ਹੈ ਜੀ ਇਹਦੇ ਅਨੁਵਾਦਕ ਦਾ ਨਾਮ ਹੈ ਖੁਸ਼ਵੰਤ ਬਰਗਾੜੀ ਜਦਕਿ ਇਹਦੇ ਮੂਲ ਪਾਠ ਹੈ ਇਹ ਦਵਿੰਦਰ ਮੇਵਾੜੀ ਦੀ ਰਚਨਾ 13ਵਾਂ ਪ੍ਰਸ਼ਨ ਹੈ ਜੀ ਦੇਸ਼ ਦੀ ਖਾਤਰ ਜੋ ਵਾਰ ਗਏ ਹਨ ਦੇਸ਼ ਦੀ ਖਾਤਰ ਜੋ ਜਾਨਾਂ ਵਾਰ ਗਏ ਹਨ ਕਵੀ ਉਹਨਾਂ ਨੂੰ ਕੀ ਕਰਨ ਨੂੰ ਕਹਿੰਦਾ ਹੈ ਜਿਉਂਦੇ ਭਗਵਾਨ ਕਵਿਤਾ ਦੇ ਆਧਾਰ 'ਤੇ ਦੱਸੋ ਕੁਰਬਾਨੀ ਕਰਨ ਪੁਤਲੇ ਲਗਾਉਣ ਪੁੱਜਣ ਜਾਂ ਜਾਨਾਂ ਵਾਰਨ ਨੂੰ ਕਹਿੰਦੇ ਜਿਹੜੇ ਦੇਸ਼ ਦੀ ਖਾਤਰ ਜਾਨਾਂ ਵਾਰ ਗਏ ਸਾਨੂੰ ਉਹਨਾਂ ਦੇ ਲਈ ਕੀ ਕਰਨਾ ਚਾਹੀਦਾ ਤਾਂ ਕਵੀ ਹੈ ਜਿਹੜਾ ਉਹਨਾਂ ਨੂੰ ਕਹਿੰਦਾ ਉਹਨਾਂ ਨੂੰ ਪੁੱਜੋ ਉਹ ਦੁਨੀਆ ਦੇ ਬੰਦੇ ਉਹ ਪੁੱਜੋ ਪੁੱਜੋ ਉਹ ਇਨਸਾਨਾਂ ਨੂੰ ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ ਜਿਉਂਦੇ ਭਗਵਾਨ ਨੇ ਰਚਨਾ ਇਹ 14ਵਾਂ ਪ੍ਰਸ਼ਨ ਹੈ ਜੀ ਇਬਰਾਹਿਮ ਲਿੰਕਨ ਦਾ ਅਧਿਆਪਕ ਦੇ ਨਾਮ ਪੱਤਰ ਵਿੱਚ ਬੱਚੇ ਨੂੰ ਕਿਸ ਦੀ ਮਨਮੋਹਕ ਦੁਨੀਆ ਵਿੱਚ ਲਿਜਾਉਣ ਦੀ ਗੱਲ ਕੀਤੀ ਗਈ ਹੈ ਬਦਮਾਸ਼ ਲੋਕਾਂ ਦੀ ਆਲੋਚਕਾਂ ਦੀ ਕਿਤਾਬਾਂ ਦੀ ਜਾਂ ਜੰਗਲਾਂ ਦੀ ਤਾਂ ਬੱਚੇ ਨੂੰ ਕਿਤਾਬਾਂ ਦੀ ਮਨਮੋਹਕ ਦੁਨੀਆ ਵਿੱਚ ਲਿਜਾਉਣ ਦੀ ਗੱਲ ਕੀਤੀ ਗਈ ਹੈ ਹੋਰ ਵੀ ਬਹੁਤ ਸਾਰਾ ਕੁਛ ਹੈ ਉਹ ਪੱਤਰ ਦੇ ਵਿੱਚ 15ਵਾਂ ਪ੍ਰਸ਼ਨ ਹੈ ਜੀ ਡਾਕਟਰ ਕਲਾਮ DRDL ਦੇ ਨਿਰਦੇਸ਼ਕ ਕਦੋਂ ਬਣੇ 2002 1982 1992 ਜਾਂ 1998 DRDL ਤਾਂ ਇਹ ਬਣੇ ਸੀ ਜੀ 1982 ਦੇ ਵਿੱਚ DRDL ਦੇ ਨਿਰਦੇਸ਼ਕ 16ਵਾਂ ਪ੍ਰਸ਼ਨ ਹੈ ਜੀ ਕਿ ਵਹਿਮ ਭਰਮ ਨਾਮਕ ਪਾਠ ਕਿਸ ਦੀ ਰਚਨਾ ਹੈ ਗਿਆਨੀ ਗੁਰਦਿੱਤ ਸਿੰਘ ਗੁਰਦਿਆਲ ਸਿੰਘ ਇਬਰਾਹਿਮ ਲਿੰਕਨ ਜਾਂ ਈਸ਼ਵਰ ਚੰਦਰ ਨੰਦਾ ਵਹਿਮ ਭਰਮ ਨਾਮਕ ਪਾਠ ਹੈ ਜੋ ਕਿਸ ਦੀ ਰਚਨਾ ਹੈ ਸਹੀ ਉੱਤਰ ਹੈ ਜੀ ਇਹਦਾ ਉੜਾ ਇਹ ਹੈ ਜੀ ਗਿਆਨੀ ਗੁਰਦਿੱਤ ਸਿੰਘ ਜੀ ਦੀ ਰਚਨਾ ਹੈ ਬਹੁਤ ਫੇਮਸ ਵਾਰਤਕਕਾਰ ਹੋਏ ਨੇ ਗਿਆਨੀ ਗੁਰਦਿੱਤ ਸਿੰਘ ਜੀ 17ਵਾਂ ਪ੍ਰਸ਼ਨ ਹੈ ਜੀ ਕਿਸ ਦਾ ਕੂਲਾ ਕੂਲਾ ਮਾਸ ਖਾਣ ਲਈ ਉਸ ਨਾਲ ਮਿੱਤਰਤਾ ਗੰਢ ਲਈ ਕਾਂ ਨੇ ਗਿੱਦੜ ਨਾਲ ਗਿੱਦੜ ਨੇ ਕਾਂ ਨਾਲ ਗਿੱਦੜ ਨੇ ਹਿਰਨ ਨਾਲ ਜਾਂ ਹਿਰਨ ਨੇ ਗਿੱਦੜ ਨਾਲ ਕਹਾਣੀ ਦੇ ਬਾਰੇ ਆਪਾਂ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ ਇਸ ਕਹਾਣੀ ਦੇ ਵਿੱਚੋਂ ਇਹ ਪ੍ਰਸ਼ਨ ਹੈ ਜੋ ਲਿਆ ਗਿਆ ਤਾਂ ਕਿਸ ਨੇ ਕਿਸ ਦਾ ਕੂਲਾ ਕੂਲਾ ਮਾਸ ਖਾਣ ਦੇ ਲਈ ਉਸ ਨਾਲ ਮਿੱਤਰਤਾ ਗੰਢ ਲਈ ਮਿੱਤਰ ਦੀ ਪਛਾਣ ਕਹਾਣੀ ਹੈ ਜੀ ਇਹ ਜਿਹਦੇ ਵਿੱਚੋਂ ਇਹ ਪ੍ਰਸ਼ਨ ਲਿਆ ਗਿਆ ਸਹੀ ਉੱਤਰ ਹੈ ਦਾ ਈੜੀ ਗਿੱਦੜ ਨੇ ਹਿਰਨ ਨਾਲ ਮਿੱਤਰਤਾ ਪਾਲੀ ਸੀ 18ਵਾਂ ਪ੍ਰਸ਼ਨ ਹੈ ਜੀ ਭਗਤ ਸਿੰਘ ਨੂੰ ਫਾਂਸੀ ਕਦੋਂ ਦਿੱਤੀ ਗਈ 23 ਮਾਰਚ 1931 15 ਅਗਸਤ 1947 1907 ਵਿੱਚ ਜਾਂ 1928 ਵਿੱਚ ਸਹੀ ਉੱਤਰ ਹੈ ਜਿਹਦਾ 23 ਮਾਰਚ 1931 15 ਅਗਸਤ 1947 ਨੂੰ ਭਾਰਤ ਆਜ਼ਾਦ ਹੋਇਆ ਸੀ 1907 ਦੇ ਵਿੱਚ ਭਗਤ ਸਿੰਘ ਦਾ ਜਨਮ ਹੋਇਆ ਸੀ ਅਤੇ 1928 ਦੇ ਵਿੱਚ ਸਾਈਮਨ ਕਮਿਸ਼ਨ ਹੈ ਜੋ ਉਹ ਭਾਰਤ ਆਇਆ ਸੀ ਅੱਗੇ ਜੀ 19ਵਾਂ ਪ੍ਰਸ਼ਨ ਹੈ ਜੀ ਸਿੰਧੂ ਘਾਟੀ ਦੀਆਂ ਮੁੱਖ ਫਸਲਾਂ ਹਨ ਇਹ ਪਾਠ ਹੈ ਜੋ ਪਹਿਲਾਂ ਪੁੱਛਿਆ ਜਾ ਚੁੱਕਿਆ ਪ੍ਰਸ਼ਨ ਫਸਲਾਂ ਦੀ ਕਹਾਣੀ ਦੇ ਵਿੱਚੋਂ ਲਿਆ ਗਿਆ ਜੋ ਕਿ ਉਡਾਨ ਬੁੱਕ ਦੇ ਵਿੱਚ ਦਰਜ ਹੈ ਸਿੰਧੂ ਘਾਟੀ ਦੀਆਂ ਮੁੱਖ ਫਸਲਾਂ ਹਨ ਕਣਕ ਜੌਂ ਕਪਾਹ ਤਿਲ ਮਟਰ ਮਸਰ ਜਾਂ ਉਪਰੋਕਤ ਸਾਰੇ ਸਹੀ ਉੱਤਰ ਹੈ ਜੀ ਸੱਸਾ ਉਪਰੋਕਤ ਸਾਰੀਆਂ ਹੀ ਫਸਲਾਂ ਨੇ ਜੋ ਸਿੰਧੂ ਘਾਟੀ ਦੀਆਂ ਪ੍ਰਮੁੱਖ ਫਸਲਾਂ ਨੇ ਕਣਕ ਹੋਵੇ ਚਾਹੇ ਜੌਂ ਕਪਾਹ ਤਿਲ ਮਸਰ ਅਤੇ ਮਟਰ ਸਾਰੀਆਂ ਹੀ ਫਸਲਾਂ ਨੇ ਜੋ ਸਿੰਧ ਘਾਟੀ ਦੀਆਂ ਮੁੱਖ ਫਸਲਾਂ ਨੇ ਬੀਮਾ ਅਤੇ ਅਖੀਰਲਾ ਪ੍ਰਸ਼ਨ ਇਸ ਵੀਡੀਓ ਦਾ ਅਗਲੀ ਵੀਡੀਓਜ਼ ਦੇ ਵਿੱਚ ਹੋਰ ਪ੍ਰਸ਼ਨ ਲੈ ਕੇ ਆਵਾਂਗੇ ਕੋਸ਼ਿਸ਼ ਕਰਾਂਗੇ ਕਿ PGT ਲੈਵਲ ਦੇ ਲਈ ਵੀ ਪ੍ਰਸ਼ਨ ਬਣਾਏ ਜਾਣ ਪੇਮੀ ਦੇ ਨਿਆਣੇ ਕਹਾਣੀ ਅਨੁਸਾਰ ਬੱਚਿਆਂ ਨੂੰ ਕਿਹੜੀ ਗੱਲ ਭੈ ਸਾਗਰ ਲੱਗਦੀ ਸੀ ਪੇਮੀ ਦੇ ਨਿਆਣੇ ਕਹਾਣੀ ਹੈ ਜੀ ਇੱਕ ਉਡਾਨ ਬੁੱਕ ਦੇ ਵਿੱਚ
उहदे अनुसार दसना कि बच्चों को किहड़ी गल भै सागर लगती सी। तां प्यारे विद्यार्थी उहदे विचों तीन चार प्रश्न बनणगे जिहड़े इंपोर्टेंट प्रश्न ने, माड़ा माड़ा ही डिफरेंस आ उहनां दे विच, तां सारे प्रश्न इन्हां मुक टैस्टां दे विच क्लीयर करांगे। खेत रोटी देना भै सागर की गल की गई, उरे खेत रोटी देना, जरनैली सड़क पार करना, पत्र लिखना जां उपरोक्त सारे। सही उत्तर है इहदा आड़ा जरनैली सड़क नूं पार करना, वह बच्चों है जिहड़ा भै सागर लगता सी। इसी प्यारे विद्यार्थी अज्ज दा मुक टैस्ट, उम्मीद करदा कि तुहाडी टी जी टी पंजाबी की तैयारी वधिया ढंग दे नाल चल रही होवेगी।